बिस्मिल्लाह रहमान रहीम, अस्सलाम वालेकुम। मैं साहिब सारे मितकान से सारे ठीक ठाक हो गया। लोग करने शुरू तीन दिन वास्ते गया मैं फोटावास खाला जोड़न लैन, तो मेरे यहाँ दिनों कलर का भी काम स्टार्ट हो गया, सीलिंग का भी बाकी सारा ही काम हो गया, बस एक गराज रह गया तो भी कर दे पे। कल मैं आया हाँ, तो कल आन के मैं सारी दिहाड़ी सुता रहा हाँ, क्योंकि सारी रात जागता है ना, सिर पीर करता रहा, फिर सारी दिहाड़ी सुता रहा हाँ। तो अब सुबह सुबह ना बुरी कहना जिन्हें भी काम करने सारे तू ही करने ने। तो फिलहाल हूँ मैं चला गया पानी डाल, फिलहाल गायों पानी डाल के आने तो फिर जावे पट्ठे लैन। टाइम हो गया जी 11 बजे का, तो सुबह का मैं सुता हाँ, मैंने सुबह का भी नहीं उठाया बोना, तो मैंने कह रहा है बस काम तू करने ने, तो हूँ मैं पानी डाल आया जी 11 बजे टाइम हो गया। पट्ठे लैन जाने 12 बज जाने, इसमें बाल्टी भर लगा हाँ, तो उसे अगर मोटर लगी तो बुरी कहते मोटर चलती पी है उस भर लिया पानी थोड़ी जी भरी रोड़ के उस जाकर भर के पियाने गायों पानी दो बाल्टियाँ पीनी है ना। आ चलन जी मोटर इतों भरने पानी पहाड़ की गई जी वह बजे दिहाड़िया गाइया। चलो नेरे आ गए थोड़ी जी इतनी चौके ला जाएगा पानी की बाल्टी, नहीं तो मैंने वो थोड़ी लियानी पैनी चौके पानी की बाल्टी दो लियानी है पहाड़ की जल्दी गई इतनी। गाइया भी हड्डिया अगे ना मारिया हो गई देखो, पहला आली हड्डिया नहीं लभदियाँ आले लभदियाँ हूँ आलिया भी लभदा बाई दे बना गाइया मारिया कछड़िया बोन तो बच्छे के काम चक्कर बच्छा भी अगे ना बीमार हो गया जो मैं गया है ना उदो बच्छा अपने आप उठ पैंदा सी तुर फिर लैंदा सी ते बुरी कहते हैं पैर चे कीड़े पै गए हैं तो टीके लवाए इन्हों अपने आप उठिया ना हो जाता चौके ठाना पैदा इन सारिया छावान ना मतलब थोड़ी गाइया माड़िया हो गई थोड़ी अगर कमजोर हो गई तो आज आ बीमार हो गया अज बच्छा जैमें ठंड आती है मुश्किल ही है कि आ बचेगा क्योंकि देखो उठाया जाता नहीं अपने आप जो कित बह गया तो सारी रात तो उन्होंने बैठा रहेगा एक पास न बस तो सर्दी से आकर जाना करना एक बाल्टी तो कली गाय पी गई है दूसरी पानी की बाल्टी में भर लिया जी हूँ फिर मैं आ गया ना हूँ मैं गायों रोजाना बोते बोते पट्ठे लिया के पावगा फिर जल्दी तगड़िया हो जाएगी हूँ अगे ना माड़िया हो गई अगे पहला बीमार हाँ थोड़ी तो माड़िया हुई तो मैं गया है ना तो फिर पता नहीं हूँ पट्ठे पाते रहे कि नहीं हूँ अगे ना गाइया माड़िया हुई तीसरी पानी की बाल्टी लिया हजे तो अद्धी बद गई जे हूँ निके बच्चे पिजाने तो फिर बनने गाइया चुकना पैना इनू फिर बच्चे उठाया जो उन्हें तो उन्हें भी पानी पींदा ना तो उधर खुली देना बांछना के बच्चे तो गाइया दोवें खोल के इधर बांछने एक आ कि लाडा तो कल ना बच्चे उठाने लग गया ना बाहवा पीर कर ला पे हूँ चंगा पहाड़ा भी होया तो कोल अपने आप नहीं उठा रहा तो बाहवा पीर कर ला पी उठान लगे वो वेखो ओला पैर खराब जी का सर्दी जो सही भी हो ना डंगर तो बीमार हो जाता है फिर आ गया पहले ही बीमार है सही तरह तुरे भी नहीं जाता बच्चे को हट उधर नो यार तुर पे बहुत जोर भी ना मैं ला दिया तो डिग ना जाए तुर पे यार चलो आई गया जे इतने बनने होने बच्छा भी इधर बांझ रहा तो गाइया भी बांझ रही पानी डा के हजे तो सिर्फ तीन दिन वास्ते गया तो बच्छा इन्ना बीमार हो गया जो चार पाँच दिन रह तो फिर की बनता बच्चे का मुझे लगता भाई बाकी सारे पर सीलिंग हो गई है पर हाल के बच्चे नहीं हुई है उधर हो गए इतने ये हो सीलिंग आल अंदर हो गई थे सीलिंग इधर भी हो गई जी सीलिंग वाह किचन च भी हो गई जी सीलिंग मैनू आई सारी सीलिंग हो गई जे पर अजे हाल की भी रही जे बैठक की भी होती है गराज का भी काम शुरू कर दे गराज का भी मैं तुम हारना मैं सारी हो गई पर अजे तो तिना अंदर की पी एक बैठक की एक हाल की एक गराज की हाँ देखो गराज से भी सीलिंग का काम स्टार्ट होने लगा जी डिजाइन देख रहे तो ना अपने लैना लूना मारते फिरते गराज तो बैठक से लगे थे हैं सीलिंग कर तो वेखा अच्छ कि होंगी है तो हाल रहेगा हाल फिर अभी कर लेंगे कल या परसों पानी डाह के गाइया मैं बहना है वहाँ तो हूँ मैं चला हाँ पट्ठे लैन तो बुढ़ कहना चल मैं भी जाना करना तो हूँ चलिए फिर पट्ठे लैन जान दो
ਹੁਣ ਅਸੀਂ ਪੱਠੇ ਲੈਣ ਜਾਣ ਦੇ ਤੇ ਸੂਰਜ ਵੀ ਸਿਰ 'ਚ ਆ ਗਿਆ ਜੇ ਬੁਜੀ ਹਾਂਜੀ ਗਰਮੀ ਹੋ ਜਾਂਦੀ ਜਾਂਦੇ ਜਾਂਦੇ ਕੋਈ ਨਹੀਂ ਛੇਤੀ ਵੱਢ ਕੇ ਆ ਜਾਣਾ ਆਹ ਕਿਹੜਾ ਪੌਦੇ ਵੱਢਣੇ ਵੱਢਣੇ ਥੋੜੇ ਨੇ ਆਹ ਨੂੰ ਫਾਇਦਾ ਪਰ ਜਿੰਨੀ ਲੇਟ ਹੋ ਗਈ ਨੇ ਤੇ ਪੱਠੇ ਤੋਂ ਪੌਦੇ ਵੱਢਣੇ ਤੇ ਵੱਢੇ ਨਹੀਂ ਜਾਂਦੇ ਆਸ ਪਰ ਜਿਹੜੇ ਕੰਮ ਘਰ ਕਰਨੇ ਨੇ ਉਹ ਵੀ ਕਰਨੇ ਪੈਂਦੇ ਨੇ ਮਿਸਤਰੀ ਆਏ ਹਨ ਜੋ ਉਹਨਾਂ ਨੂੰ ਚਾਹੀਦਾ ਇਹ ਲਿਆ ਕੇ ਦੇ ਕੇ ਤੇ ਫੇਰ ਜਾਣਾ ਹੈ ਜਦੋਂ ਅੱਜ ਰਾਂ ਗੱਲੇ ਮਿਸਤਰੀ ਨਾ ਆਏ ਨਹੀਂ ਅੱਜ ਨਹੀਂ ਆਏ ਰਾਂ ਗੱਲੇ ਡੇਰੇ ਪਹੁੰਚ ਕੇ ਜਿਵੇਂ ਸੀ ਆਹ ਵੇਖੋ ਸਾਡੇ ਪੱਠੇ ਵੀ ਉੱਗ ਪਏ ਜੇ ਇੱਥੇ ਅਸੀਂ ਕਣਕ ਬੀਜੀ ਸੀ ਅਤੇ ਹੁਣ ਬੋਰੇ ਕਹਿੰਦੇ ਕਿ ਚਾਰ ਪੰਜ ਦਿਨ ਹੋਰ ਕੱਢ ਕੇ ਨਾ ਫਿਰ ਪਾਣੀ ਲਾ ਕੇ ਸਟਾਲਾ ਵੀ ਬੀਜਣਾ ਕਿੱਥੇ ਚੱਲੇ ਹੋ ਮੈਨੂੰ ਆਹ ਬੋਰੀ ਪੱਠੇ ਵਢਾਉਣ ਆ ਜਾਂਦਾ ਬੋਰੀ ਫੇਰਾ ਮਾਰਨ ਤੋਂ ਚੱਲੇ ਬੋਰੀ ਉਹ ਗਏ ਫੇਰਾ ਮਾਰਨ ਅਤੇ ਮੈਂ ਜਾ ਕੇ ਚੜੀ ਵੜਨਾ ਅੱਬੂ ਜੀ ਨਿੱਕੀ ਵੜਨੀ ਆ ਵੱਡੀ ਪਹਿਲਾਂ ਨਿੱਕੀ ਵੜਨੇ ਆ ਅਤੇ ਫਿਰ ਆਪੇ ਵੱਡੀ ਵਢਾਂਗੇ ਮੈਨੂੰ ਆਹ ਬੋਰੀ ਵਢਾਉਣਗੇ ਅਤੇ ਬੋਰੀ ਫੇਰਾ ਮਾਰਨ ਤੁਰ ਗਏ ਜੇ ਹੁਣ ਜਿੰਨਾ ਤੱਕ ਮੈਂ ਪੱਠੇ ਨਹੀਂ ਨਾ ਵੱਢਣੇ ਉਹਨਾਂ ਤੱਕ ਬੋਰਾਂ ਫੇਰਾ ਮਾਰਨਾ ਫਿਰ ਜਦੋਂ ਮੈਂ ਵੱਢ ਲੈਣਾ ਨਾ ਫਿਰ ਬੋਰਾਂ ਫੇਰਾ ਮਾਰ ਕੇ ਆਉਣਾ ਅਤੇ ਫਿਰ ਚੁੱਕ ਘਰ ਨੂੰ ਡਾਈ ਜਾਂਗੇ ਹਜੇ ਨਾ ਫੇਰਾ ਮਾਰਨ ਦੇ ਦਿਨ ਸ਼ੁਰੂ ਹੋਏ ਜੇ ਹਜੇ ਤਾਂ ਕਣਕ ਉੱਗੀ ਨੇ ਜਾਂ ਬੋਰੀ ਐਵੇਂ ਹੀ ਫੇਰਾ ਮਾਰਨ ਗਏ ਨੇ ਕਿਉਂਕਿ ਹਜੇ ਤਾਂ ਕਣਕ ਉੱਗੀ ਕਣਕ ਦਾ ਨਾਮੋ ਨਿਸ਼ਾਨ ਨਹੀਂ ਆ ਤਿੰਨ ਦਿਨ ਹੋਏ ਨੇ ਜੀ ਬੀਜੀ ਨੂੰ ਅਤੇ ਫੇਰਾ ਮਾਰਨ ਤੁਰ ਗਏ ਜੇ ਗੁਸਾਬ ਲਾ ਲਓ ਜਦੋਂ ਉਂਗਲ ਉਂਗਲ ਜਿੱਡੀ ਹੋ ਗਈ ਉਦੋਂ ਫਿਰ ਬੋਰਾ ਰੋਜ਼ਾਨਾ ਹੀ ਫੇਰਾ ਮਾਰਨ ਜਾਣਾ ਕਰਨਾ ਅਤੇ ਮੈਂ ਰੋਜ਼ਾਨਾ ਹੀ ਇਕੱਲੇ ਨੇ ਵੱਢਣੇ ਕਰਨੇ ਨੇ ਹੁਣ ਵੱਢ ਲੈਂਦੇ ਹਾਂ ਜਲਦੀ ਜਲਦੀ ਪੱਠੇ ਢੇਰੀ ਮੈਂ ਨਿੱਕੇ ਪੱਠੇ ਵੱਢੇ ਹਰੇ ਅਤੇ ਫਿਰ ਵੱਡੇ ਪੱਠੇ ਵੱਢਣ ਆ ਗਿਆ ਚਾਹੇ ਤਿੰਨ ਢੇਰੀਆਂ ਵੱਡੇ ਪੱਠਿਆਂ ਵੱਢੀਆਂ ਜੇ ਮੈਂ ਕਿਹਾ ਤਿੰਨ ਫੇਰੇ ਵੱਢੇ ਨੇ ਵੱਡੇ ਵੱਡੇ ਬੋਰ ਵੀ ਫੇਰਾ ਮਾਰ ਕੇ ਆ ਗਏ ਹਨ ਅਤੇ ਬੋਰਾਂ ਘਾਹ ਵੱਢਿਆ ਜੇ ਕੱਢੀਏ ਫਿਰ ਬਾਹਰ ਹੈਲੋ ਹਾਲੇ ਦਸ ਫੜੋ ਮੈਂ ਕੱਢਣਾ ਪੱਠੇ ਹੁਣ ਜਲਦੀ ਜਲਦੀ ਪੱਠੇ ਬਾਹਰ ਕੱਢ ਲੈਂਦੇ ਹਾਂ ਬੜੀ ਗਰਮੀ ਹੈ ਜੀ ਸੱਚੀ ਗੱਲ ਪੱਠੇ ਸਾਰੇ ਬਾਹਰ ਕੱਢ ਲਏ ਜੀ ਅਤੇ ਬਸ ਹੋ ਗਈ ਧੋਣ ਦੀ ਲਿਆ ਲਿਆ ਕੇ ਪੱਠੇ ਤਿੰਨ ਫੇਰੇ ਹਨ ਅਤੇ ਕਿੰਨੇ ਵੱਡੇ ਵੱਡੇ ਹਨ ਪੱਠੇ ਰੱਖ ਲੈਣੇ ਨੇ ਮੋਟਰਸਾਈਕਲ 'ਚ ਹੁਣ ਚੱਲਦੇ ਹਾਂ ਹਵੇਲੀ ਵੱਲ ਨੂੰ ਅਤੇ ਹਵੇਲੀ ਸੁੱਟਦੇ ਹਾਂ ਜਾ ਕੇ ਪੱਠੇ ਪੱਠੇ ਹਵੇਲੀ ਲਿਆ ਕੇ ਸੁੱਟ ਛੱਡੇ ਨੇ ਹੁਣ ਚੱਲਦੇ ਹਾਂ ਘਰ ਨੂੰ ਸੁਬਹਾ ਮੈਂ ਪੱਠੇ ਹਵੇਲੀ ਸੁੱਟ ਕੇ ਘਰ ਆ ਗਿਆ ਹਾਂ ਅਤੇ ਹੁਣ ਟਾਈਮ ਹੋ ਗਿਆ 3 ਵਜੇ ਦਾ ਅਤੇ ਹੁਣ ਮੈਂ ਜਾਣ ਦਿਆਂ ਕੁਦਰ ਕੇ ਆਪੇ ਗਾਈਆਂ ਅੱਗੇ ਪਾਉਂਦੇ ਹਾਂ ਦੇਖੋ ਕੱਲੀਆਂ ਸਾਡੀਆਂ ਗਾਈਆਂ ਰਹਿ ਗਈਆਂ ਪਰਾਂ ਮੱਝਾਂ ਵੱਜੀਆਂ ਹੁਣ ਖੋਲ੍ਹ ਕੇ ਲੈ ਗਏ ਜੇ ਹੁਣ ਜਾ ਕੇ ਜਲਦੀ ਜਲਦੀ ਕੁਤਰਨੇ ਆ ਪੱਠੇ ਹਵੇਲੀ ਮੈਂ ਆ ਗਿਆ ਜੇ ਆ ਵੇਖੋ ਜਿਵੇਂ ਮੈਂ ਸੁੱਟ ਕੇ ਗਿਆ ਨਾ ਪੱਠੇ ਉਵੇਂ ਤੋਂ ਉਵੇਂ ਪਏ ਜੇ ਅਤੇ ਹੁਣ ਕੁਤਰਨੇ ਆ ਪੱਠੇ ਮੈਂ ਕੁਤਰ ਲਏ ਜੇ ਹੁਣ ਪੱਠੇ ਨਾ ਅੱਧੇ ਦੂਸਰੇ ਝਰਨੇ 'ਚ ਪਾ ਲੈਂਦੇ ਹਾਂ ਅਤੇ ਅੱਧੇ ਵਾਲੇ ਝਰਨੇ 'ਚ ਰਹਿਣ ਦਾਂਗੇ ਅੱਧੇ ਹੁਣ ਬਾਹਰਾਂਗੇ ਅਤੇ ਅੱਧੇ ਸੁਬਹਾ ਬਾਹਰਾਂਗੇ ਪੱਠੇ ਮੈਂ ਅੱਧੇ ਦੇ ਕਰ ਲਏ ਜੇ ਅਤੇ ਅੱਧੇ ਦੇ ਮੈਂ ਤਾਂ ਵਾਸਤੇ ਕੀਤੇ ਨੇ ਮੈਂ ਸਾਰੇ ਵੀ ਪਾਹਰਾਂਗਾ ਇੱਕ ਵਾਰੀ ਪਰ ਸਖਤ ਹੁੰਦੇ ਨਾ ਸਾਰੇ ਨਹੀਂ ਖਾਂਦੇ ਫਿਰ ਖੁੱਲ੍ਹੇ 'ਚ ਪਏ ਰਹਿਣ ਨੇ ਫਿਰ ਸੁਬਹਾ ਨਹੀਂ ਉਹਨੇ ਖਾਣੇ ਹੁਣ ਮੈਂ ਇੰਨੇ ਕੁ ਪਾਉਣੇ ਨਾ ਜਿਹੜੇ ਵਿੱਚ ਹਰੇ ਹਰੇ ਨੇ ਅਤੇ ਪਤਲੇ ਪਤਲੇ ਕੁਤਰੇ ਨਾ ਉਹਨਾਂ ਖਾ ਲੈਣੇ ਨੇ ਜਿਹੜੇ ਸਖਤ ਨੇ ਉਹਨਾਂ ਵਿੱਚ ਛੱਡ ਦੇਣੇ ਨੇ ਫਿਰ ਜਦੋਂ ਤਾਰਾਂ ਕੱਢਣ ਆਵਾਂਗੇ ਨਾ ਉਦੋਂ ਵਿੱਚ ਚੋਖਰ ਲਾਵਾਂਗੇ ਖਾ ਲਾਵਾਂਗੇ ਖਾ ਜਾਣਗੀਆਂ ਅਤੇ ਸੁਬਹਾ ਵੀ ਫਿਰ ਐਂਜੀ ਕਰਾਂਗੇ ਆਹ ਵਾਲੇ ਪੱਠੇ ਨਾ ਜਿਹੜੇ ਆਹ ਲੈ ਕੇ ਜਾਂਦੇ ਹਾਂ ਅਤੇ ਜਾ ਕੇ ਖੁਰਲੀ 'ਚ ਬੰਨਦੇ ਹਾਂ ਅਤੇ ਗਾਈਆਂ ਬੰਨਦੇ ਹਾਂ ਖੁਰਲੀ 'ਚ ਚੜੀਦੇ ਪੱਠੇ ਵੀ ਥੋੜ੍ਹੇ ਜਿਹੇ ਭਾਰੇ ਹੁੰਦੇ ਰੇ ਆ ਜਿਹੜੀ ਖੁਰਲੀ ਪੱਠੇ ਮੈਂ ਪਾੜੇ ਨੇ ਹੁਣ ਬੱਛੇ ਨੂੰ ਖੋਲ੍ਹਣੇ ਅਤੇ ਉੱਧਰ ਬੰਨਦੇ ਹਾਂ ਅਤੇ ਗਾਈਆਂ ਖੋਲ੍ਹ ਕੇ ਇੱਧਰ ਬੰਨਦੇ ਹਾਂ ਪੱਠੇ ਪਾ ਕੇ ਮੈਂ ਗਾਈਆਂ ਬੰਨ ਰਹੀਆਂ ਜੇ ਅਤੇ ਬੱਛੇ ਨੂੰ ਉਠਾ ਕੇ ਉੱਧਰ ਕੱਛ ਰਿਹਾ ਅਤੇ ਅੱਗੇ ਪੱਠੇ ਪਾੜੇ ਨੇ ਅਤੇ ਯਾਰ ਕਿਸੇ ਨੂੰ ਪਤਾ ਨਾ ਕੋਈ ਤਾਕਤ ਵਾਲਾ ਮੈਂ ਇੰਜੈਕਸ਼ਨ ਹੀ ਹੋਏ ਭਾਵੇਂ ਦਵਾਈ ਹੋਏ ਜਾਨਵਰਾਂ ਵਾਸਤੇ ਯਾਰ ਦੱਸਿਓ ਸਾਡਾ ਬੜਾ ਹੀ ਕਮਜ਼ੋਰ ਹੋ ਗਿਆ ਆਪਣੇ ਉੱਠਿਆ ਨਹੀਂ ਜਾਂਦਾ ਤੁਰਿਆ ਵੀ ਨਹੀਂ ਜਾਂਦਾ ਅੱਜ ਕੱਲ੍ਹ ਤਾਂ ਜਿੰਨਾ ਛੋਟਿਆ ਹੁੰਦਾ ਤਕੜਾ ਹੁੰਦਾ ਸੀ ਨਾ ਉਨਾ ਹੀ ਕਮਜ਼ੋਰ ਹੋ ਗਿਆ ਸੱਚੀ ਗੱਲ ਪਹਿਲਾਂ ਐਡਾ ਮੈਂ ਕਿ ਲੱਗਦਾ ਸੀ ਬੱਚਾ ਤੁਹਾਨੂੰ ਬਹੁਤ ਹੀ ਮਾੜਾ ਹੋ ਗਿਆ ਕੰਮ ਮੁਕਾ ਲਿਆ ਜੇ ਹੁਣ ਚੱਲਨੇ ਆ ਘਰ ਨੂੰ ਆਹੀ ਮੇਰਾ ਅੱਜ ਦਾ ਵਲੌਗ ਉਮੀਦ ਕਰਾਂ ਤੁਹਾਨੂੰ ਚੰਗਾ ਲੱਗਾ ਹੋਵੇਗਾ ਚੰਗਾ ਲੱਗਾ ਤਾਂ ਲਾਈਕ ਕਰਿਓ ਸ਼ੇਅਰ ਕਰਿਓ ਆਪਣੇ ਦੋਸਤ ਬਾਬ ਨਾਲ ਨਾ ਜਾਇਆ ਦੋਸਤ ਮੈਂ ਚੈਨਲ ਚਾਹਵਾਂ ਮੈਂ ਚੈਨਲ ਕਰ ਲਓ ਸਬਸਕ੍ਰਾਈਬ ਫਿਰ ਮਿਲਾਂਗੇ ਅਗਲੀ ਵੀਡੀਓ 'ਚ ਲਾਹਾ ਫੀਸ